ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਬਾਰਡਰ ਦੀ ਬਚਾਈ ਨੌਜਵਾਨਾਂ ਦੀ ਜਾਨ, ਬਾਰਡਰ ਟੱਪਣ ਦੀ ਕਰ ਰਹੀ ਸਨ ਕੋਸ਼ਿਸ਼। ਜਹਾਜ਼ ਵਿੱਚ $20 ਮਿਲੀਅਨ ਦੀ ਹੋਈ ਚੋਰੀ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। 30,000 ਚੂਚੇ ਹੋਏ ਚੋਰੀ, ਚੋਰ ਦੀ ਕੀਤੀ ਜਾ ਰਹੀ ਹੈ ਭਾਲ। ਟਰੂਡੋ ਨੇ ਦਿੱਤੀ ਈਦ ਦੀ ਵਧਾਈ, ਜਾਰੀ ਕੀਤਾ ਖਾਸ ਸੁਨੇਹਾ। ਕੈਨੇਡਾ ਵਿੱਚ ਧੂਮਧਾਮ ਨਾਲ ਮਨਾਈ ਗਈ ਈਦ, ਭਾਈਚਾਰੇ ਨੇ ਦਿੱਤੀ ਜਾਣਕਾਰੀ। ਬਾਰਡਰ ਦੇ 9 ਜਣਿਆਂ ਦੀ ਜਾਨ ਬਚਾਈ ਗਈ ਹੈ। ਮੈਨੀਟੋਬਾ ਬਾਰਡਰ ਤੋਂ ਇਹ ਜਾਣਕਾਰੀ ਸਾਹਮਣੇ ਆਈ, ਜਿੱਥੇ ਦੱਸਿਆ ਗਿਆ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਲੋਕਾਂ ਵੱਲੋਂ ਅਮਰੀਕਾ ਦਾ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਬਾਰਡਰ ਤੇ 9 ਲੋਕਾਂ ਦੀ ਜਾਨ ਬਚਾਈ ਗਈ ਹੈ, ਜਿਸ ਬਾਰੇ ਅਮਰੀਕੀ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਮੈਨੀਟੋਬਾ ਬਾਰਡਰ ਦੇ ਨੇੜੇ 9 ਜਣਿਆਂ ਦੀ ਜਾਨ ਬਚਾਈ ਗਈ। ਇਹ ਬਚਾਅ ਕਾਰਜ ਹਿਊਮਨ ਸਮਗਲਿੰਗ ਆਪਰੇਸ਼ਨ ਦਾ ਹਿੱਸਾ ਸੀ। ਜੀ ਹਾਂ, ਯੂਐਸ ਆਫੀਸ਼ੀਅਲਸ ਵੱਲੋਂ ਇਸ ਬਾਰੇ ਹੁਣ ਤੱਕ ਦੀ ਅਪਡੇਟ ਜਾਰੀ ਕੀਤੀ ਗਈ, ਜਿੱਥੇ ਉਹਨਾਂ ਦੱਸਿਆ ਕਿ ਇਸ ਗਰੁੱਪ ਦੇ ਵਿੱਚ 19 ਤੋਂ 46 ਸਾਲ ਦੇ ਵਿਅਕਤੀ ਮੌਜੂਦ ਸਨ, ਜਿਨ੍ਹਾਂ ਵੱਲੋਂ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਦੌਰਾਨ RCMP ਨੂੰ ਇੱਕ ਕਾਲ ਮਿਲੀ, ਜਿਸ ਦੇ ਉੱਪਰ ਦੱਸਿਆ ਗਿਆ ਕਿ ਉਹਨਾਂ ਨੂੰ ਮਦਦ ਦੀ ਜ਼ਰੂਰਤ ਹੈ। ਇਸ ਗਰੁੱਪ ਦੇ ਵਿੱਚ 7 ਮੈਕਸੀਕਨ ਵੀ ਸ਼ਾਮਲ ਸਨ, ਜਿਸ ਬਾਰੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ। ਇਸ ਤੋਂ ਬਾਅਦ ਇਹਨਾਂ 9 ਜਣਿਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਹਨਾਂ ਵਿੱਚੋਂ ਅਜੇ 2 ਜਣੇ ਹਸਪਤਾਲ ਵਿੱਚ ਹੀ ਹਨ, ਜਿਨ੍ਹਾਂ ਦਾ ਇਲਾਜ ਮੌਜੂਦਾ ਸਮੇਂ ਚੱਲ ਰਿਹਾ ਹੈ। ਇਸ ਬਾਰੇ ਵਧੇਰੇ ਜਾਣਕਾਰੀ US ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਵੱਲੋਂ ਦਿੱਤੀ ਗਈ, ਜਿੱਥੇ ਉਹਨਾਂ ਦੱਸਿਆ ਕਿ ਅਕਤੂਬਰ ਤੋਂ ਮਾਰਚ ਮਹੀਨੇ ਦੇ ਵਿਚਕਾਰ ਕਈ ਲੋਕਾਂ ਵੱਲੋਂ ਮੈਨੀਟੋਬਾ ਦੇ ਰਾਹੀਂ ਗੈਰ ਕਾਨੂੰਨੀ ਤਰੀਕੇ ਸ਼ਾਮਲ ਹੋਣ ਦੀ ਕੋਸ਼ਿਸ਼ ਕੀਤੀ ਗਈ। ਇਹਨਾਂ ਵਿੱਚੋਂ ਜ਼ਿਆਦਾਤਰ ਮੈਕਸੀਕਨ ਦੱਸੇ ਜਾ ਰਹੇ ਹਨ। ਬਹੁਤਿਆਂ ਨੂੰ ਰੈਸਕਿਊ ਕਰ ਲਿਆ ਗਿਆ। ਜਹਾਜ਼ ਦੇ ਵਿੱਚ $20 ਮਿਲੀਅਨ ਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਹੈ, ਜਿੱਥੇ ਸੋਨਾ ਅਤੇ ਹੋਰ ਕਈ ਕੀਮਤੀ ਚੀਜ਼ਾਂ ਚੋਰੀ ਹੋਈਆਂ ਨੇ। ਅਧਿਕਾਰੀਆਂ ਵੱਲੋਂ 에ਅਰਪੋਰਟ ਦੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਪਹਿਲਾਂ ਇਸ ਤਰ੍ਹਾਂ ਦੇ ਮਾਮਲੇ ਕਦੇ ਸਾਹਮਣੇ ਨਹੀਂ ਆਏ ਜਦੋਂ ਇੰਨੀ ਵੱਡੀ ਚੋਰੀ ਹੋਈ ਹੋਵੇ। ਜਹਾਜ਼ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ $20 ਮਿਲੀਅਨ ਦਾ ਸੋਨਾ ਅਤੇ ਹੋਰ ਵੀ ਕਈ ਮਹਿੰਗੀਆਂ ਚੀਜ਼ਾਂ ਚੋਰੀ ਹੋ ਗਈਆਂ। ਇਹ ਜਾਣਕਾਰੀ ਟੋਰਾਂਟੋ ਪੀਅਰਸਨ 에ਅਰਪੋਰਟ ਤੋਂ ਸਾਹਮਣੇ ਆਈ, ਜਿਸ ਬਾਰੇ ਅਧਿਕਾਰੀਆਂ ਨੇ ਦੱਸਿਆ। ਆਫਿਸਰਸ ਦਾ ਕਹਿਣਾ ਹੈ ਕਿ ਜਹਾਜ਼ ਵਿੱਚੋਂ $20 ਮਿਲੀਅਨ ਦੀ ਕੀਮਤ ਦੀਆਂ ਮਹਿੰਗੀਆਂ ਚੀਜ਼ਾਂ ਚੋਰੀ ਹੋਈਆਂ, ਜਿਸ ਵਿੱਚ ਸੋਨਾ ਵੀ ਸ਼ਾਮਲ ਸੀ। ਹੁਣ ਪੁਲਿਸ ਵੱਲੋਂ ਇਸ ਸੰਬੰਧ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਅਪਡੇਟ ਵੀ ਦਿੱਤੀ ਗਈ। ਅਧਿਕਾਰੀਆਂ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। Welcome to Peel Regional Police Airport Division. I've just got a few points to brief to this afternoon regarding a theft investigation that's ongoing here within our Criminal Investigation Bureau of the Airport Division. What I can tell you is that on Monday, April 17th, 2023, an aircraft arrived here at the airport in the early evening. As per normal procedure, the aircraft was unloaded and cargo was transported from the aircraft to a holding cargo facility. Once this cargo was offloaded at a holding facility, subsequent to its arrival, this high-value container was removed by illegal means from the holding facility. This cargo was reported missing to the Peel Regional Police a short time later. An investigation has commenced. What I can say is that the container contained a high-value shipment. It did contain gold, but was not exclusive to gold and contained other items of monetary value. The total worth estimated at this time in our investigation for the property is estimated at just over $20 million. This remains an ongoing investigation led by the Peel Regional Police. It is being investigated by the Criminal Investigation Bureau at the Airport Division. This division and the command of the Airport Division has an absolutely wonderful working relationship with the RCMP, but at this time, this remains a Peel Regional Police investigation. Having said that, our relationship is so good with the RCMP that I have utmost confidence that if they could help us in this investigation, it can be a quick call, and I feel confident that they will help us in this investigation. But at this moment, it is a Peel Regional Police theft investigation. We are unable to provide specifics to this investigation because we're 3 days in, and our goal right now is to solve this theft. ਫਾਰਮ ਵਿੱਚ 30,000 ਚੂਚੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਹੈ, ਜਿਨ੍ਹਾਂ ਦੀ ਕੀਮਤ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ। ਇੱਕ ਚੂਚੇ ਦੀ ਕੀਮਤ $1.40 ਦੱਸੀ ਜਾ ਰਹੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ 42,000 ਦੇ ਕਰੀਬ ਕੁੱਲ 30,000 ਚੂਚੇ ਬਣ ਰਹੇ ਹਨ।
ਚੋਰ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 30,000 ਚੂਚੇ ਚੋਰੀ ਹੋ ਗਏ, ਜਿਸ ਤੋਂ ਬਾਅਦ ਪੁਲਿਸ ਹੁਣ ਚੋਰੀ ਕਰਨ ਵਾਲੇ ਦੀ ਭਾਲ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਓਨਟਾਰੀਓ ਦੇ ਇੱਕ ਫਾਰਮ ਵਿੱਚੋਂ 30,000 ਚੂਚੇ ਗਵਾਚ ਗਏ ਹਨ। ਇਸ ਸੰਬੰਧੀ ਓਨਟਾਰੀਓ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਚੋਰੀ 3:30 ਦੇ ਕਰੀਬ ਹੋਈ ਹੈ। ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਜਿਸ ਵੇਲੇ ਇੱਥੋਂ ਚੂਚੇ ਚੋਰੀ ਹੋਏ ਉਹ ਖੁੱਲੇ ਏਰੀਆ ਦੇ ਵਿੱਚ ਸਨ। ਹੁਣ ਉਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਚੂਚਿਆਂ ਦੀ ਕੀਮਤ ਕਾਫੀ ਜ਼ਿਆਦਾ ਬਣਦੀ ਸੀ। ਇੱਕ ਚੂਚੇ ਦੀ ਕੀਮਤ $1.40 ਦੱਸੀ ਜਾ ਰਹੀ ਹੈ, ਜਿਸ ਦਾ ਮਤਲਬ ਹੈ ਕਿ $42,000 ਦੇ ਚੂਚੇ ਮਿਸਿੰਗ ਹਨ। ਫਿਲਹਾਲ ਪੁਲਿਸ ਅਧਿਕਾਰੀ ਇਸ ਘਟਨਾ ਦੇ ਸੰਬੰਧ ਵਿੱਚ ਜਾਂਚ ਪੜਤਾਲ ਕਰ ਰਹੇ ਨੇ। ਉਹਨਾਂ ਵੱਲੋਂ ਕੋਈ ਬਹੁਤੀ ਜਾਣਕਾਰੀ ਜਨਤਕ ਨਹੀਂ ਕੀਤੀ ਗਈ। ਆਫੀਸਰਸ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਬਾਰੇ ਕੁਝ ਪਤਾ ਚੱਲਦਾ ਹੈ ਤਾਂ ਉਹ 1-888-310-1122 ਦੇ ਉੱਪਰ ਕਾਲ ਕਰਕੇ ਪੁਲਿਸ ਨੂੰ ਜਾਣਕਾਰੀ ਦੇ ਸਕਦੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਈਦ ਦੀ ਵਧਾਈ ਦਿੱਤੀ ਹੈ। ਇਸ ਮੌਕੇ ਉਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਖਾਸ ਸੁਨੇਹਾ ਜਾਰੀ ਕੀਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਜਾਰੀ ਕੀਤੀ ਗਈ। ਇਸ ਦਿਨ ਦੀ ਮਹੱਤਤਾ ਦਾ ਜ਼ਿਕਰ ਕਰਦੇ ਹੋਏ ਪ੍ਰਧਾਨ ਮੰਤਰੀ ਦਿਖਾਈ ਦਿੱਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਈਦ ਉਲ ਫਿਤਰ ਦੀ ਵਧਾਈ ਦਿੱਤੀ ਗਈ। ਉਹਨਾਂ ਨੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਇਸ ਦੀ ਵੀਡੀਓ ਸਾਂਝੀ ਕੀਤੀ, ਜਿੱਥੇ तमाम ਮੁਸਲਿਮ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਇਸ ਤਿਉਹਾਰ ਦੇ ਬਾਰੇ ਉਹ ਵਧਾਈ ਦਿੰਦੇ ਹੋਏ ਦਿਖਾਈ ਦਿੱਤੇ ਤੇ ਨਾਲ ਹੀ ਉਹਨਾਂ ਨੇ ਇਸ ਦੀ ਵਿਸ਼ੇਸ਼ਤਾ ਦਾ ਵੀ ਜ਼ਿਕਰ ਕੀਤਾ। ਕੀ ਕਹਿਣਾ ਪ੍ਰਧਾਨ ਮੰਤਰੀ ਟਰੂਡੋ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। Assalamu alaikum. Tonight, Muslims in Canada and around the world will mark the end of Ramadan and celebrate Eid al-Fitr. After a month of prayer and fasting, Eid is a time for faith and spirituality, a time for traditions and community, and a time for joy and happiness. From Vancouver and Calgary to Toronto and Halifax, Eid celebrations will be taking place right across the country tonight. And as you come together this year, Canadians will be recognizing the many contributions you make. From my family to yours, Sophie and I wish you all a joyful Eid. Eid Mubarak. ਕੈਨੇਡਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਈਦ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਭਾਈਚਾਰੇ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਜਗਮੀਤ ਸਿੰਘ ਵੱਲੋਂ ਈਦ ਦੀ ਵਧਾਈ ਦਿੱਤੀ ਗਈ। ਕਿਹੜੀ ਥਾਂ ਦੇ ਉੱਪਰ ਇਸ ਦੇ ਸਮਾਗਮ ਹੋਏ ਨੇ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੈਨੇਡਾ ਵਿੱਚ ਈਦ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਵੱਲੋਂ ਵੀ ਮੁਸਲਿਮ ਭਾਈਚਾਰੇ ਨੂੰ ਈਦ ਦੀ ਵਧਾਈ ਦਿੱਤੀ ਗਈ ਹੈ। ਜੀ ਹਾਂ, ਕੈਨੇਡਾ ਭਰ ਵਿੱਚ ਈਦ ਦਾ ਦਿਹਾੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਮੁਸਲਿਮ ਭਾਈਚਾਰੇ ਦੇ ਵਿਅਕਤੀ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਨਮਾਜ਼ ਅਦਾ ਕੀਤੀ ਗਈ। ਭਾਈਚਾਰੇ ਦੇ ਮੈਂਬਰਾਂ ਨੇ ਈਦ ਦੇ ਜਸ਼ਨਾਂ ਵਿੱਚ ਹਿੱਸਾ ਲਿਆ। ਮੈਨੀਟੋਬਾ ਦੇ ਵਿਨੀਪੈਗ ਸ਼ਹਿਰ ਵਿੱਚ ਈਦ ਕਈ ਥਾਵਾਂ ਤੇ ਮਨਾਈ ਗਈ। ਵਿਨੀਪੈਗ ਵਿੱਚ ਈਦ ਆਮ ਤੌਰ ਦੇ ਉੱਪਰ ਵਿਨੀਪੈਗ ਅੰਦਰ RBC ਕਨਵੈਨਸ਼ਨ ਸੈਂਟਰ ਅੰਦਰ ਮਨਾਈ ਜਾਂਦੀ ਹੈ, ਪਰ ਉਕਤ ਸੈਂਟਰ ਇਸ ਵਾਰ ਬੁੱਕ ਹੋਣ ਦੇ ਕਾਰਨ ਭਾਈਚਾਰੇ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਈਦ ਮਨਾਉਣ ਦਾ ਫੈਸਲਾ ਕੀਤਾ ਗਿਆ। ਦੱਸ ਦਈਏ ਕਿ ਈਦ ਦਾ ਦਿਨ ਰਮਜ਼ਾਨ ਮਹੀਨੇ ਦਾ ਆਖਰੀ ਦਿਨ ਹੁੰਦਾ ਹੈ। ਇਸ ਪੂਰੇ ਮਹੀਨੇ ਦੌਰਾਨ ਮੁਸਲਿਮ ਭਾਈਚਾਰੇ ਦੇ ਲੋਕ ਰੋਜ਼ੇ ਰੱਖਦੇ ਨੇ, ਜਿਸ ਦਾ ਭਾਵ ਹੈ ਕਿ ਉਹ ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਖਾਣ-ਪੀਣ ਦੀਆਂ ਵਸਤਾਂ ਤੋਂ ਪਰਹੇਜ਼ ਕਰਦੇ ਨੇ। ਰਮਜ਼ਾਨ ਦਾ ਮਹੀਨਾ ਪੂਰੇ 30 ਦਿਨਾਂ ਦਾ ਹੁੰਦਾ ਹੈ ਤੇ ਇਸ ਦੌਰਾਨ ਰੋਜ਼ਾਨਾ ਹੀ ਰੋਜ਼ਾ ਰੱਖਿਆ ਜਾਂਦਾ ਹੈ। ਰਮਜ਼ਾਨ ਵਿੱਚ ਇੱਕ ਮਹੀਨੇ ਦੇ ਰੋਜ਼ੇ ਰੱਖਣੇ ਹਰੇਕ ਬਾਲਗ ਦੇ ਸਿਹਤਮੰਦ ਮੁਸਲਿਮ ਵਾਸਤੇ ਲਾਜ਼ਮੀ ਹਨ। ਈਦ ਦਾ ਦਿਨ ਸਵੇਰੇ ਨਮਾਜ਼ ਦੇ ਨਾਲ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਲੋਕ ਬਾਕੀ ਦਾ ਦਿਨ ਆਪਣੇ ਦੋਸਤਾਂ ਤੇ ਪਰਿਵਾਰਾਂ ਨਾਲ ਬਿਤਾਉਂਦੇ ਨੇ ਤੇ ਇੱਕ ਦੂਸਰਿਆਂ ਨੂੰ ਤੋਹਫੇ ਵੀ ਦਿੱਤੇ ਜਾਂਦੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਵੀ ਵਧਾਈ ਦਿੱਤੀ ਗਈ ਤੇ ਨਾਲ ਹੀ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਵੀ ਟਵਿੱਟਰ ਦੇ ਉੱਪਰ ਈਦ ਮੁਬਾਰਕ ਆਖੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਨਵੇਂ ਪਲਾਂਟ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਵੌਕਸਵੈਗਨ ਦਾ ਨਵਾਂ ਪਲਾਂਟ ਖੁੱਲ੍ਹਣ ਜਾ ਰਿਹਾ ਹੈ, ਜਿਸ ਬਾਰੇ ਪ੍ਰਧਾਨ ਮੰਤਰੀ ਹੁਣ ਤੱਕ ਦੀ ਡਿਟੇਲ ਸਾਂਝੀ ਕਰਦੇ ਹੋਏ ਦਿਖਾਈ ਦਿੱਤੇ ਤੇ ਨਾਲ ਹੀ ਉਹਨਾਂ ਦੇ ਓਨਟਾਰੀਓ ਸਰਕਾਰ ਦੇ ਕੁਝ ਨੁਮਾਇੰਦੇ ਵੀ ਮੌਜੂਦ ਸਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਕ ਨਵੇਂ ਪਲਾਂਟ ਦੀ ਜਾਣਕਾਰੀ ਸਾਂਝੀ ਕੀਤੀ ਗਈ। ਨਵੇਂ ਵੌਕਸਵੈਗਨ ਪਲਾਂਟ ਦੀ ਡਿਟੇਲ ਉਹਨਾਂ ਵੱਲੋਂ ਦਿੱਤੀ ਗਈ, ਜਿੱਥੇ ਪ੍ਰਧਾਨ ਮੰਤਰੀ ਦੇ ਨਾਲ ਓਨਟਾਰੀਓ ਸਰਕਾਰ ਵੀ ਮੌਜੂਦ ਸੀ। ਕੀ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। What we are building here is more than just a gigaplant, a gigafactory to make batteries that'll help run the world's cars in the coming decades. It's an understanding that the future is going to be strong and bright for people in St. Thomas and people right across the country.
It's an understanding that when Volkswagen makes a decision to invest in a place, they're not just looking at the dollars and the cheapest cost they can possibly have to build a factory. They're looking at the culture. They're looking at the lives of the communities that are going to be built up around this factory. They're looking at how they then turn to sell these batteries of the world as the best made batteries in the world with the highest environmental responsibility and the best labor footprint and the partnership with Indigenous peoples that we're seeing here that are doing things the right way, because that's the way the world is going. And in all those things, Canada has the advantage because of Canadians ourselves. Because of the workers who've always taken pride, even through the difficult years here in St. Thomas, in working hard and building a better future. People who know how to deliver on exactly what the world is looking for. High quality, reliable, hard work by people who are happy and open and engaged with the world. So if we are here today, it is because of the people of St. Thomas and the workers of Ontario and workers right across this country that have shown Volkswagen and other investors from around the world. प्रधानमंत्री जस्टिन ट्रूडो पर एक बार फिर तो सवाल खड़े किए गए। विरोधी पार्टी ਵੱਲੋਂ ਉਹਨਾਂ ਦੇ ਉੱਪਰ ਨਿਸ਼ਾਨਾ ਸਾਧਿਆ ਗਿਆ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਟੈਕਸ ਸੰਬੰਧੀ ਗੱਲ ਕਰਦਿਆਂ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਵੱਲੋਂ ਟੈਕਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਉੱਪਰ ਵਿਰੋਧੀ ਧਿਰ ਦੇ ਲੀਡਰ ਵੱਲੋਂ ਨਿਸ਼ਾਨੇ ਸਾਧੇ ਗਏ, ਜਿੱਥੇ ਉਹਨਾਂ ਨੇ ਟਰੂਡੋ ਦੇ ਉੱਪਰ ਕਈ ਸਵਾਲ ਖੜੇ ਕੀਤੇ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦਾ ਕਹਿਣਾ ਹੈ ਕਿ ਟਰੂਡੋ ਵੱਲੋਂ ਟੈਕਸਾਂ ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ, ਜਿਸ ਬਾਰੇ ਉਹ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ। All that matters is the results. And the result is that after 8 years of this Prime Minister, 1 in 5 Canadians are skipping meals and 1.5 million eating at food banks every single month. Some are eating out of garbage bins because of his inflationary policies. His solution that we're voting against is to bring in a 41 cent a litre carbon tax that will cost $1,500 per household in net expenses after rebates on higher home bills, higher grocery bills, and higher gas bills. Will he axe his tax if he really wants to help? The Right Honourable Prime Minister. The leader opposite wants to talk about what we've done since 2015. Let's talk about that. We've lifted over 435,000 children out of poverty through the Canada Child Benefit, which his party campaigned against. We created over 50,000 childcare spaces to date and cut childcare fees in half across the country, including 6 provinces and territories that are $10 a day that he voted against. We've helped over 230,000 kids access dental care so far, which his party voted against. Mr. Speaker, every step of the way, we've been there for Canadians. He's been there for himself. The Honourable Leader of the Opposition. This from the guy who just stuffed his face with an $80,000 free vacation. Sometimes you make it easy for me, Justin. Mr. Speaker, if only it was a laughing matter that 1 in 5 Canadians are eating at food banks, some of them going to the CEO of those food banks asking for help with medical assistance in dying. Volkswagen ਨੂੰ $13 ਮਿਲੀਅਨ ਦੀ ਸਬਸਿਡੀ ਦਿੱਤੀ ਜਾਵੇਗੀ। ਇਸ ਨਵੇਂ ਪਲਾਨ ਦੇ ਬਾਰੇ ਜਾਣਕਾਰੀ ਸਾਹਮਣੇ ਆਈ, ਜਿੱਥੇ ਦੱਸਿਆ ਗਿਆ ਕਿ ਸੂਬਾ ਸਰਕਾਰ ਵੀ ਮਦਦ ਕਰੇਗੀ ਤੇ ਫੈਡਰਲ ਸਰਕਾਰ ਵੀ ਸਬਸਿਡੀਆਂ ਦੇਵੇਗੀ। ਕੈਨੇਡਾ ਵਿੱਚ EV ਬੈਟਰੀ ਪਲਾਂਟ ਲਗਵਾਉਣ ਵਾਸਤੇ ਫੈਡਰਲ ਸਰਕਾਰ ਵੱਲੋਂ Volkswagen ਨੂੰ $13 ਮਿਲੀਅਨ ਦੀ ਸਬਸਿਡੀ ਦਿੱਤੀ ਜਾਣੀ ਹੈ। ਜੀ ਹਾਂ, ਵਾਹਨ ਨਿਰਮਾਤਾ Volkswagen ਵੱਲੋਂ ਕੈਨੇਡਾ ਵਿੱਚ ਆਪਣਾ EV ਪਲਾਂਟ ਸਥਾਪਿਤ ਕਰਨ ਨੂੰ ਯਕੀਨੀ ਬਣਾਉਣ ਵਾਸਤੇ ਫੈਡਰਲ ਸਰਕਾਰ ਕੰਪਨੀ ਨੂੰ ਅਗਲੇ 1 ਦਹਾਕੇ ਦੌਰਾਨ $13 ਬਿਲੀਅਨ ਦੀਆਂ ਸਬਸਿਡੀਆਂ ਦੇਣ ਲਈ ਸਹਿਮਤ ਹੋ ਗਈ। ਸਭ ਤੋਂ ਪਹਿਲਾਂ ਇਨੋਵੇਸ਼ਨ ਮੰਤਰੀ ਦੇ ਹਵਾਲੇ ਦੇ ਨਾਲ ਇਸ ਬਾਰੇ ਜਾਣਕਾਰੀ ਸਾਹਮਣੇ ਆਈ। ਫੈਡਰਲ ਸਰਕਾਰ ਇਸ ਜਰਮਨੀ ਵਾਹਨ ਨਿਰਮਾਤਾ ਨੂੰ ਸਾਲਾਨਾ ਉਤਪਾਦਨ ਸਬਸਿਡੀਆਂ ਪ੍ਰਦਾਨ ਕਰੇਗੀ ਅਤੇ ਓਨਟਾਰੀਓ ਦੇ ਸੇਂਟ ਥਾਮਸ ਦੇ ਵਿੱਚ ਵਿਸ਼ਾਲ ਫੈਕਟਰੀ ਦੇ ਨਿਰਮਾਣ ਵਾਸਤੇ ਫੰਡ ਵੀ ਦੇਵੇਗੀ। ਕੈਨੇਡਾ ਸਰਕਾਰ ਆਪਣੇ ਸਟ੍ਰੈਟੇਜਿਕ ਇਨੋਵੇਸ਼ਨ ਫੰਡ ਦੁਆਰਾ Volkswagen ਨੂੰ ਲਗਭਗ $700 ਮਿਲੀਅਨ ਦੀ ਗ੍ਰਾਂਟ ਦੀ ਪੇਸ਼ਕਸ਼ ਕਰ ਰਹੀ ਹੈ। ਫੈਡਰਲ ਸਰਕਾਰ ਵੱਲੋਂ ਪਲਾਂਟ ਵਾਸਤੇ ਅਗਲੇ 10 ਸਾਲਾਂ ਵਿੱਚ $8 ਬਿਲੀਅਨ ਤੋਂ $13 ਬਿਲੀਅਨ ਵਿੱਤੀ ਮਦਦ ਦੇ ਜਾਣ ਦੀ ਉਮੀਦ ਹੈ।
ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਕੈਨੇਡਾ ਅਤੇ ਵੌਕਸਵੈਗਨ ਵਿਚਕਾਰ ਹੋਏ ਇਕਰਾਰਨਾਮੇ ਦੀਆਂ ਸ਼ਰਤਾਂ ਦੇ ਮੁਤਾਬਕ ਕੈਨੇਡਾ ਦੀ ਉਤਪਾਦਨ ਸਬਸਿਡੀ ਉਦੋਂ ਤੱਕ ਲਾਗੂ ਰਹਿਣਗੀਆਂ ਜਦੋਂ ਤੱਕ ਅਮਰੀਕਾ ਦਾ ਇਨਫਲੇਸ਼ਨ ਰਿਡਕਸ਼ਨ ਐਕਟ ਲਾਗੂ ਰਹੇਗਾ। ਇਹ ਅਮਰੀਕੀ ਕਾਨੂੰਨ ਅਮਰੀਕਾ ਵਿੱਚ ਅਰਬਾਂ ਡਾਲਰ ਦੀਆਂ ਕਲੀਨ ਐਨਰਜੀ ਅਤੇ ਨੈਟ ਜ਼ੀਰੋ ਸਬਸਿਡੀਆਂ ਦੀ ਪੇਸ਼ਕਸ਼ ਕਰਦਾ ਹੈ। ਜੇਕਰ ਅਮਰੀਕਾ ਆਪਣੇ ਵਿੱਤੀ ਪ੍ਰੋਤਸਾਹਨ ਘਟਾਉਂਦੀ ਹੈ ਤਾਂ ਕੈਨੇਡਾ ਦੀਆਂ ਸਬਸਿਡੀਆਂ ਵੀ ਘਟ ਜਾਣਗੀਆਂ। ਓਨਟਾਰੀਓ ਸਰਕਾਰ ਦੁਆਰਾ ਵੀ ਇਸ ਪ੍ਰੋਜੈਕਟ ਨੂੰ ਸਬਸਿਡੀ ਦਿੱਤੇ ਜਾਣ ਦੀ ਉਮੀਦ ਹੈ, ਪਰ ਇਸ ਦੇ ਵੇਰਵੇ ਅਜੇ ਸਪਸ਼ਟ ਨਹੀਂ। ਮਿਨਿਸਟਰ ਨੇ ਖਰਚੇ ਦਾ ਬਚਾਅ ਕਰਦਿਆਂ ਕਿਹਾ ਕਿ ਦੁਨੀਆ ਦੇ ਸਭ ਤੋਂ ਵੱਡੇ ਵਾਹਨ ਨਿਰਮਾਤਾਵਾਂ ਵਿੱਚੋਂ ਇੱਕ ਕੈਨੇਡਾ ਆਉਣ ਨਾਲ ਪੈਦਾ ਹੋਣ ਵਾਲੀਆਂ ਨੌਕਰੀਆਂ ਅਤੇ ਸਪਲਾਈ ਚੇਨ ਤੋਂ ਹੋਣ ਵਾਲਾ ਲਾਭ ਸਰਕਾਰ ਵੱਲੋਂ ਦਿੱਤੀਆਂ ਸਬਸਿਡੀਆਂ ਤੋਂ ਵਧੇਰੇ ਹੋਵੇਗਾ। ਇਸ ਸਮਝੌਤੇ ਦੇ ਵੇਰਵੇ ਜਨਤਕ ਕੀਤੇ ਗਏ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਬਾਰੇ ਅੱਜ ਬੋਲੇ ਨੇ। ਸੇਂਟ ਥੋਮਸ ਦੇ ਵਿੱਚ ਬਣਨ ਵਾਲਾ ਇਹ ਪਲਾਂਟ 350 ਫੁੱਟਬਾਲ ਮੈਦਾਨਾਂ 'ਚ ਨਾ ਵੱਡਾ ਹੋਵੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਓਨਟਾਰੀਓ ਸਰਕਾਰ ਦੇ ਨਾਲ ਮਿਲ ਕੇ ਇਸ ਬਾਰੇ ਅੱਜ ਜਾਣਕਾਰੀ ਸਾਂਝੀ ਕੀਤੀ ਗਈ। ਰਾਸ਼ਟਰਪਤੀ ਬਾਈਡਨ ਦੀ ਨੀਤੀ ਦਾ ਵਿਰੋਧ ਹੋਇਆ, ਜਿੱਥੇ ਦੱਸਿਆ ਗਿਆ ਕਿ ਉਹਨਾਂ ਦੀ ਇਹ ਨੀਤੀ ਠੀਕ ਨਹੀਂ ਹੈ। ਆਖਿਰਕਾਰ ਕਿਸਨੇ ਸਵਾਲ ਚੁੱਕੇ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਰਾਸ਼ਟਰਪਤੀ ਬਾਈਡਨ ਦੀਆਂ ਨੀਤੀਆਂ ਉੱਪਰ ਸਵਾਲ ਖੜੇ ਕੀਤੇ ਗਏ। ਬਾਈਡਨ ਵੱਲੋਂ ਐਨਰਜੀ ਪਾਲਿਸੀਜ਼ ਜੋ ਲਿਆਂਦੀਆਂ ਗਈਆਂ, ਉਸ ਤੋਂ ਬਾਅਦ ਸੈਨੇਟਰ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਕੀ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। We've had a really cold winter and a lot of snowpack, and we're grateful for it. It was about time we had it. But I would tell you, the Biden administration has not learned anything about what's happened in Europe as relates to a green hallucination. We are following, because of Joe Biden's leadership as a nation, taking us off the green cliff. The Biden administration seeks to overhaul this economy to fit its green dream. But I've said this back home, and I'll say it here. As you think about the future of energy in our economy, you can't burn today's bridge until you build and validate the future bridges. Democrats want to tear down and eliminate conventional sources of energy when renewables are not yet ready for prime time. This administration started off by killing the Keystone XL pipeline. That comes right into Montana, 1 million barrels a day from our friends in Canada, banning gas stoves while inflation rages. And now, maybe they made this announcement when we were out of town, but Montanans are shaking their heads. What are they thinking about to mandate that 2/3 of our new vehicles have to be electric by 2032? In Montana, we haul crops, we haul cattle, we haul them long distance. We need reliability. As I mentioned, these batteries don't work that well when it gets real cold, and it'll be snowing tomorrow in Montana, and we're getting into the back half of April. By the way, in Montana, we have 85 charging stations. That is one for every 1,700 square miles. States out in the West, big states like Montana, like Wyoming, cannot make anything that Biden's proposing work. Instead of forcing the heavy hand of government to execute their green hallucination. ਇਕਨੋਮਿਕ ਡਿਵੈਲਪਮੈਂਟ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਸਾਹਮਣੇ ਆਈ, ਜਿੱਥੇ ਗਵਰਨਰ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਪੱਤਰਕਾਰਾਂ ਦੇ ਕਈ ਸਵਾਲਾਂ ਦਾ ਜਵਾਬ ਦਿੱਤਾ ਤੇ ਇਸ ਪ੍ਰੋਗਰਾਮ ਦਾ ਜ਼ਿਕਰ ਕੀਤਾ। ਪੈਨਸਿਲਵੇਨੀਆ ਦੇ ਗਵਰਨਰ ਵੱਲੋਂ ਇੱਕ ਖਾਸ ਜਾਣਕਾਰੀ ਸਾਂਝੀ ਕੀਤੀ ਗਈ, ਜੋ ਕਿ ਇਕਨੋਮਿਕ ਡਿਵੈਲਪਮੈਂਟ ਪ੍ਰੋਗਰਾਮ ਦੇ ਨਾਲ ਜੁੜੀ ਹੋਈ ਸੀ। ਇਸ ਦੌਰਾਨ ਉਹਨਾਂ ਵੱਲੋਂ ਕੀ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Upgrade their component plant in Mount Union, and to make sure that they are making advanced manufacturing and assembly facility here in the Commonwealth that is going to be second to none. As part of this investment, they're committed to creating 327 new jobs here in Huntington County. I know your county commissioners are going to be thrilled about that. And let me just say, for a county like Huntington County, this has the potential to be a real game changer. This has the potential to drive real change and growth and positive effects in this rural community. I think it's also important to note that Cabinet Works is bringing really good jobs to this community. Not just 327 of them, but really good jobs. Jobs that are starting at a pay rate of 17 to 18 bucks an hour. I would point out for the record, that's a full $10 more per hour than our state minimum wage, which is totally unacceptable and why I'm trying to works are. When it comes to economic development, it's important to me that we don't leave any community behind. That's another reason why I'm happy to see the investment right here in Huntington County.
I think a key to our future success in Pennsylvania is by making sure rural communities like this see investment from their state government, see the promise of a company like Cabinet Works and say, you know what, we can build that here too. So it's my hope, and I said this to some of your leaders, the Cabinet Works does great. And that we not only add 327 jobs, we add more on top of that in the future, but you spur on growth in other manufacturing sectors because they see that it can be done here. Not just the ability to build a big facility like this, but where they know they've got talented people like all of you who are prepared to do this manufacturing work of tomorrow. This is where we need to invest. 101 ਬਜ਼ੁਰਗਾਂ ਵੱਲੋਂ ਵੱਡੇ ਵੱਡੇ ਨੌਜਵਾਨਾਂ ਨੂੰ ਮਾਤ ਪਾਈ ਗਈ ਹੈ। 101 ਬਜ਼ੁਰਗਾਂ ਨੇ ਇੱਕ ਸਕਾਈ ਡਾਈਵਿੰਗ ਦਾ ਰਿਕਾਰਡ ਤੋੜਿਆ, ਜਿੱਥੇ ਆਸਮਾਨ ਦੇ ਵਿੱਚ ਉਹਨਾਂ ਨੇ ਇਕੱਠਿਆਂ ਛਲਾਂਗ ਮਾਰ ਕੇ ਸਕਾਈ ਡਾਈਵਿੰਗ ਕੀਤੀ। ਪਿਛਲੇ ਕਈ ਰਿਕਾਰਡ ਉਹਨਾਂ ਵੱਲੋਂ ਤੋੜ ਦਿੱਤੇ ਗਏ ਨੇ। ਬਜ਼ੁਰਗਾਂ ਵੱਲੋਂ ਸਕਾਈ ਡਾਈਵਿੰਗ ਦਾ ਰਿਕਾਰਡ ਤੋੜਿਆ ਗਿਆ। ਇਹ ਰਿਕਾਰਡ 101 ਬਜ਼ੁਰਗਾਂ ਨੇ ਮਿਲ ਕੇ ਤੋੜਿਆ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਜੀ ਹਾਂ, ਕੁਝ ਬਜ਼ੁਰਗਾਂ ਵੱਲੋਂ ਅਜਿਹਾ ਹਿੰਮਤ ਅਤੇ ਜੋਸ਼ ਦਿਖਾਇਆ ਗਿਆ, ਜਿੱਥੇ ਉਹਨਾਂ ਨੇ ਸਕਾਈ ਡਾਈਵਿੰਗ ਦਾ ਰਿਕਾਰਡ ਹੀ ਤੋੜ ਦਿੱਤਾ। ਇੰਨਾ ਹੀ ਨਹੀਂ, ਸਕਾਈ ਡਾਈਵਿੰਗ ਦੇ ਵਿੱਚ ਉਹਨਾਂ ਵੱਲੋਂ ਨੌਜਵਾਨਾਂ ਨੂੰ ਮਾਤ ਵੀ ਪਾਈ ਗਈ ਹੈ। ਵੀਡੀਓ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਾਂਝੀ ਕੀਤੀ ਗਈ, ਜਿਸ ਵਿੱਚ 101 ਬਜ਼ੁਰਗ ਇੱਕੋ ਵੇਲੇ ਜਹਾਜ਼ ਤੋਂ ਛਾਲ ਮਾਰ ਰਹੇ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਜ਼ਿਆਦਾਤਰ 60 ਤੋਂ 80 ਸਾਲ ਦੇ ਵਿਚਕਾਰ ਬਜ਼ੁਰਗ ਹਨ। ਕੈਲੀਫੋਰਨੀਆ ਵਿੱਚ 100 ਤੋਂ ਵੱਧ ਸੀਨੀਅਰ ਨਾਗਰਿਕਾਂ ਦੀ ਇੱਕ ਗਰੁੱਪ ਨੇ ਸਕਾਈ ਡਾਈਵਿੰਗ ਦਾ ਰਿਕਾਰਡ ਤੋੜਿਆ। ਸਕਾਈ ਡਾਈਵਰਸ ਓਵਰ 60 ਵੱਲੋਂ ਇਹ ਚੌਥੀ ਕੋਸ਼ਿਸ਼ ਕੀਤੀ ਗਈ, ਜੋ ਕਿ ਸਫਲਤਾਪੂਰਵਕ ਰਹੀ। ਗਰੁੱਪ ਦੀ ਪਹਿਲੀ ਪ੍ਰਾਪਤੀ 15 ਅਪ੍ਰੈਲ 2023 ਨੂੰ 1.101 ਵੇ ਨਾਲ ਸੀ, ਜਿਸ ਨੇ ਸਾਲ 2018 ਵਿੱਚ ਸ਼ਿਕਾਗੋ ਅੰਦਰ 75 ਵੇ ਦੇ ਪਿਛਲੇ ਰਿਕਾਰਡ ਨੂੰ ਤੋੜਿਆ। ਫਿਰ ਅਗਲੇ ਦਿਨ 2.95 ਵੇ ਨਾਲ ਕੋਸ਼ਿਸ਼ ਕੀਤੀ ਅਤੇ 2017 ਵਿੱਚ ਪੈਰਿਸ ਵਿਖੇ 60 ਵੇ ਦਾ ਪਿਛਲਾ ਰਿਕਾਰਡ ਤੋੜਿਆ ਗਿਆ। ਸਕਾਈ ਡਾਈਵ ਪੈਰਿਸ ਨੇ ਆਪਣੇ ਇੰਸਟਾਗ੍ਰਾਮ ਪੋਸਟ ਵਿੱਚ ਭਾਗੀਦਾਰਾਂ ਲਈ ਧੰਨਵਾਦ ਪ੍ਰਗਟ ਕੀਤਾ। ਗੈਂਗ ਦੇ ਨਾਲ ਜੁੜੇ ਹੋਏ ਪੰਜਾਬੀ ਗ੍ਰਿਫਤਾਰ ਕੀਤੇ ਗਏ। ਪਿਛਲੇ ਦਿਨੀ 17 ਜਣਿਆਂ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਸੀ। ਇਹ ਮਾਮਲਾ ਗੁਰਦੁਆਰੇ ਦੇ ਵਿੱਚ ਹੋਈ ਗੋਲੀਬਾਰੀ ਦੀਆਂ ਘਟਨਾਵਾਂ ਦੇ ਨਾਲ ਜੁੜਿਆ ਹੋਇਆ, ਜਿਸ ਤੋਂ ਬਾਅਦ ਹੁਣ 2 ਜਾਣਿਆਂ ਬਾਰੇ ਵੱਡੇ ਖੁਲਾਸੇ ਕੀਤੇ ਗਏ। ਕੈਲੀਫੋਰਨੀਆ ਦੇ ਗੁਰੂ ਘਰਾਂ ਵਿੱਚ ਜੋ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆਈਆਂ, ਉਸ ਬਾਰੇ ਹੁਣ ਤਾਜ਼ਾ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਪੰਜਾਬੀ ਹਿਰਾਸਤ ਵਿੱਚ ਲੈ ਗਏ, ਉਹਨਾਂ ਬਾਰੇ ਹੁਣ ਵੱਡੇ ਖੁਲਾਸੇ ਹੋਏ ਹਨ। ਅਧਿਕਾਰੀਆਂ ਵੱਲੋਂ ਹੁਣ ਤੱਕ ਦੀ ਡਿਟੇਲ ਸਾਂਝੀ ਕੀਤੀ ਗਈ। ਦੱਸ ਦਈਏ ਕਿ ਅਮਰੀਕਾ ਵਿੱਚ ਕੈਲੀਫੋਰਨੀਆ ਦੀ ਪੁਲਿਸ ਵੱਲੋਂ ਸਟਾਕਟਨ ਅਤੇ ਸੈਕਰਾਮੈਂਟੋ ਸਥਿਤ ਗੁਰੂ ਘਰਾਂ ਅਤੇ ਹੋਰ ਥਾਵਾਂ ਤੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਸੰਬੰਧ ਵਿੱਚ 17 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 2 ਵਿਰੋਧੀ ਗਿਰੋਹਾਂ ਦੇ 17 ਲੋਕਾਂ ਵਿੱਚੋਂ 2 ਭਾਰਤ ਵਿੱਚ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ ਤੇ 2 ਹੋਰ ਅਪਰਾਧਿਕ ਮਾਮਲਿਆਂ ਵਿੱਚ ਲੋੜੀਂਦੇ ਹਨ। ਕੈਲੀਫੋਰਨੀਆ ਦੇ ਅਟਾਰਨੀ ਜਨਰਲ ਦੇ ਬੁਲਾਰੇ ਵੱਲੋਂ ਦੱਸਿਆ ਗਿਆ ਕਿ ਪਵਿੱਤਰ ਸਿੰਘ ਅਤੇ ਹੁਸੈਨਦੀਪ ਸਿੰਘ ਭਾਰਤ ਵਿੱਚ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਅਜੇ ਉਨ੍ਹਾਂ ਦੀ ਨਾਗਰਿਕਤਾ ਦੇ ਬਾਰੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਪਰ ਇਹ ਮੰਨਿਆ ਜਾ ਰਿਹਾ ਹੈ ਕਿ ਉਹ ਅਜੇ ਵੀ ਭਾਰਤੀ ਨਾਗਰਿਕ ਹਨ ਅਤੇ ਅਮਰੀਕਾ ਵਿੱਚ ਉਨ੍ਹਾਂ ਦੀ ਅਸਾਈਲਮ ਦੀ ਅਰਜ਼ੀ ਪੈਂਡਿੰਗ ਹੈ। ਸੰਘੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਕਈ ਥਾਵਾਂ ਤੇ ਛਾਪੇਮਾਰੀ ਦੌਰਾਨ ਉੱਤਰੀ ਕੈਲੀਫੋਰਨੀਆ ਦੇ ਵੱਖ-ਵੱਖ ਸ਼ਹਿਰਾਂ ਤੋਂ 17 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇਨ੍ਹਾਂ ਵਿੱਚੋਂ ਜ਼ਿਆਦਾਤਰ ਇਤਿਹਾਸਕ ਯੂਬਾ ਸਿਟੀ ਅਤੇ ਉਸਦੇ ਆਲੇ-ਦੁਆਲੇ ਦੇ ਸਨ। ਇਹ ਲੋਕ 2 ਵਿਰੋਧੀ ਗਿਰੋਹਾਂ ਨਾਲ ਸੰਬੰਧਿਤ ਦੱਸੇ ਗਏ। ਇਨ੍ਹਾਂ ਗਿਰੋਹਾਂ ਦਾ ਨਾਂ ਮਿੰਟਾ ਗਰੁੱਪ ਅਤੇ AK-47 ਗਰੁੱਪ ਹੈ। ਦੋਵੇਂ ਗਿਰੋਹਾਂ ਦੇ ਘੱਟੋ-ਘੱਟ 30 ਮੈਂਬਰ ਹਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਆਪਰੇਸ਼ਨ ਦੌਰਾਨ 41 ਹਥਿਆਰ ਵੀ ਜ਼ਬਤ ਕੀਤੇ ਗਏ, ਜਿਨ੍ਹਾਂ ਵਿੱਚ AK-15, AK-47 ਹੈਂਡਗਨ ਅਤੇ ਘੱਟੋ-ਘੱਟ ਇੱਕ ਮਸ਼ੀਨ ਗਨ ਸ਼ਾਮਿਲ ਸੀ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਬਾਰਡਰ ਦੀ ਬਚਾਈ 9 ਜਣਿਆਂ ਦੀ ਜਾਨ, ਬਾਰਡਰ ਟੱਪਣ ਦੀ ਕਰ ਰਹੀ ਸਨ ਕੋਸ਼ਿਸ਼। ਜਹਾਜ਼ ਵਿੱਚ $20 ਮਿਲੀਅਨ ਦੀ ਹੋਈ ਚੋਰੀ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। 30,000 ਚੂਚੇ ਹੋਏ ਚੋਰੀ, ਚੋਰ ਦੀ ਕੀਤੀ ਜਾ ਰਹੀ ਹੈ ਭਾਲ। ਟਰੂਡੋ ਨੇ ਦਿੱਤੀ ਈਦ ਦੀ ਵਧਾਈ, ਜਾਰੀ ਕੀਤਾ ਖਾਸ ਸੁਨੇਹਾ। ਕੈਨੇਡਾ ਵਿੱਚ ਧੂਮਧਾਮ ਨਾਲ ਮਨਾਈ ਗਈ ਈਦ, ਭਾਈਚਾਰੇ ਨੇ ਦਿੱਤੀ ਜਾਣਕਾਰੀ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।